ऑल सेल जिधर मर्जी के ऑल सेल जा रहा सारा 55000 दी 55000 ਦਾ ਇੱਕ ਜੀ ਮਨੂੰ ਤਾਂ ਲਾਇਆ ਤਾਂ ਦੋ ਓ ਨੋ ਨਹੀਂ ਇੱਕ ਅੱਛਾ ਤੇ ਕਿੰਨੇ ਸਨ ਦੋ ਦੋ ਸੋਚਨੇ ਵੀ ਨਹੀਂ ਯਾ ਜਿੰਨੀ ਕੁ ਮੰਗਿਆ ਅਸੀਂ ਤੇਰੇ ਨੂੰ ਲੈ ਕੇ ਲਾ ਪੇਸ਼ੋਰੋਂ ਮੰਗਾਏ ਅੱਛਾ ਪਿਸ਼ਾਵਰ ਤੋਂ ਮੰਗਾਉਂਦੇ ਹਾਂ ਜੀ ਜੀ ਪੇਸ਼ੋਰ ਸੇ ਮੰਗਾਏ ਠੀਕ ਹੋ ਗਿਆ ਤੇ ਮਾਸ਼ਾਅੱਲਾ 10 ਰਹਿ ਗਏ ਨੇ 10 ਰਹਿ ਗਏ ਤੇ ਕਿੰਨੇ ਕਿੰਨੇ ਦੇ ਵਿਕ ਜਾਣਗੇ ਰਾਤ ਦੇ ਟਾਈਮ ਰਾਤ ਦੇ ਟਾਈਮ ਦੇ 52 ਦੇ ਵਿਕਨੇ 55 ਦੇ ਵਿਕਨੇ 60 ਦੇ ਵਿਕਨੇ ਮੁxtਲਿਫ ਤੋਂ ਮੁxtਲਿਫ ਰੇਟ ਹੈਗੇ ਸਾਡੇ ਵਪਾਰ ਦੇ ਕੀ ਕੰਮ ਹੈਗੇ ਜਿੰਨੇ ਦਾ ਲਗਨੇ ਉਹ ਨਹੀਂ ਲਾਣੇ ਵਰਨਾ ਜਿਹੜੇ ਪੇਸ਼ੋਰ ਦੇ ਸਾਡੇ ਕੋਲ ਆਇਆ 47000 ਦੇ ਸਾਡੇ ਆਪਣੇ ਖਰੀਦ ਐਫਏ ਦੇ ਪੇਪਰ ਹੋਏ ਜੇ ਪੇਪਰ ਦੇ ਕੇ ਮੈਂ ਕਿਹਾ ਚਲੋ 4-5 10000 ਰੁਪਏ ਦੀ ਦਿਹਾੜੀ ਲਾ ਲਈਏ ਦਿਹਾੜੀ ਕੀ ਲਾਣੀ ਮੈਨੂੰ 20000 ਆਪਣਾ ਡੁੱਬਦਾ ਨਜ਼ਰ ਆ ਰਿਹਾ ਹੁਣ ਦੱਸੋ ਕੀ ਕਰੀਏ ਘਰ ਜਾਵਾਂਗੇ ਤੇ ਜੁੱਤੀਆਂ ਪੈਣੀਆਂ ਉਹਨਾਂ ਨੇ ਕਹਿਣਾ ਸਾਡੇ ਕੋਲੋਂ ਮੰਗ ਕੇ ਪੈਸੇ ਲੈ ਕੇ ਗਿਆ ਤੇ ਇਹ ਕੀ ਹਿਸਾਬ ਤਾਬ ਕੀਤਾ ਅਸਲਾਮੁਅਲੈਕਮ ਵਾਲੇਕਮ ਸਲਾਮ ਭਾਈ ਜੀ ਕੀ ਹਾਲ ਚਾਲ ਹੈ ਭਾਈ ਜਾਨ ਮਰੇ ਪਏ ਆ ਇਸ ਟਾਈਮ ਮੰਡੀ ਫੁੱਲ ਟਾਈਮ ਡਾਊਨ ਹੈ ਆਪਣੇ ਪੂਰੇ ਨਹੀਂ ਹੋ ਰਹੇ ਕੀ ਨਹੀਂ ਪੂਰੇ ਹੋ ਰਹੇ 40-45000 ਦਾ ਲਿਆ ਤੇ 30-30000 ਰੁਪਏ ਲੱਗ ਰਿਹਾ ਹੈ ਵਪਾਰੀ ਅਸੀਂ ਹੈ ਹੀ ਕੋਈ ਨਹੀਂ ਤੇ ਹੁਣ ਜੀ ਅਸੀਂ ਸ਼ੌਕ ਵੀ ਆਏ ਆ ਪੈਸੇ ਕਮਾ ਲੇਕਿਨ ਆਪਣੇ ਪੈਸੇ ਵੀ ਡਬੋ ਬੈਠੇ ਆ ਲੱਖ ਰੁਪਏ ਲਾ ਕੇ ਅਸੀਂ ਮੰਗਣ ਵਾਲੇ ਬਣੇ ਪਏ ਆ ਅੱਛਾ ਲੱਖ ਰੁਪਏ ਲਾ ਕੇ ਮੰਗਣ ਵਾਲੇ ਬਣੇ ਪਏ ਆ ਤੁਹਾਨੂੰ ਕਿੰਨੇ ਕਿਹਾ ਹੀ ਲਾਓ ਕੱਲ ਦੀ ਬਾਜੀ ਰੋਟੀ ਨਹੀਂ ਖਾਦੀ ਤੇ ਨਾ ਉਹਨਾਂ ਨੂੰ ਖਵਾਦਾ ਹੁਣ ਦੱਸੋ ਵਿਕਣਗੇ ਤੇ ਰੋਟੀ ਖਾਵਾਂਗੇ ਕਿੱਥੋਂ ਮੇਰੇ ਭਰਾਵਾ ਇਹੋ ਜਿਹੇ ਪੰਗੇ ਨਹੀਂ ਨਾ ਲਈਦੇ ਬਾਜੀ ਬਸ ਹੁਣ ਬਾਪ ਸਾਹ ਬੈਠੇ ਆ ਚੱਕੀ 'ਚ ਹੁਣ ਵੇਖੋ ਕੀ ਹਿਸਾਬ ਦਾ ਆਬੇ ਅੱਛਾ ਤੇ ਕਿੱਥੋਂ ਲੈ ਕੇ ਕਿੱਥੋਂ ਆ ਭਾਜੀ ਅਸੀਂ ਲੈ ਕੇ ਆਏ ਪਿੰਡੋਂ ਮੀਆਂ ਵਾਲੀਓਂ ਇੰਨਾ ਕਿਰਾਇਆ ਪੈ ਗਿਆ ਕਿਰਾਇਆ ਵੀ ਪੂਰਾ ਨਹੀਂ ਹੋ ਰਿਹਾ ਅੱਛਾ ਜੀ ਹਾਂਜੀ ਮੀਆਂ ਵਾਲੀ ਪਿੱਪਲੋਂ ਲੈ ਕੇ ਆਏ ਆ ਯਾਰ ਉਹ ਤੁਸੀਂ ਵੀ ਬੋਲੋ ਉਹ ਬੋਲੋ ਉਹ ਵੇਖੋ ਕੀ ਹਾਲ ਹੋਇਆ ਤੁਹਾਡੇ ਮਾਲ ਦਾ ਪੀ ਪੀ ਕੇ ਨਾਲ ਦਾ ਭਾਲ ਹੋਇਆ ਚੜ ਪਿੰਦੇ ਹੋ ਬੋਲੋ ਭਰਾਵਾ ਮੈਨੂੰ ਲੱਗਦਾ ਤੂੰ ਵੀ ਇਹਨਾਂ ਨੂੰ ਤੜਕਾ ਲਵਾਉਣਾ ਨਾ ਮੈਂ ਤੇ ਪੂਰਾ ਹਾਲਤ ਹੋਈ ਹੈ ਯਾਰ ਜੁੱਤੀ ਵੇਖੋ ਮੇਰੀ ਭਾਜੀ ਕੱਪੜੇ ਵੇਖੋ ਮੰਗਣ ਵਾਲੇ ਬਣੇ ਪਏ ਆ ਐਫਏ ਮੈਂ ਕੀਤਾ ਹੈ ਐਫਏ ਕੀਤਾ ਹੈ ਐਫਏ ਕੀਤਾ ਹੈ ਪੂਰਾ ਐਮਏ ਕਾਲਜ ਕੋਲੋਂ ਐਮਏ ਕਾਲਜ ਦੇ ਕੋਲ ਐਮਏ ਕਾਲਜ ਦੇ ਕੋਲ ਉਹਦੇ ਕੋਲ ਰਹਿ ਕੇ ਉਹਦੇ ਕੋਲ ਰਹਿ ਕੇ ਅੱਛਾ ਜਾ ਇਹੀ ਬੰਦਾ ਪੂਰੀ ਹਾਲਤ ਹੋਈ ਹੈ ਵੇਖੋ ਦੋਂਦੇ ਬੱਕਰੇ ਨੇ ਤੇ ਅਗਲੇ ਆ ਕੇ ਕਹਿੰਦੇ ਨੇ 4 ਦੰਦ ਨੇ ਆ ਵੇਖੋ ਮੇਰਾ ਖਿਆਲ ਹੈ ਹੁਣ ਤਿੰਨੇ ਕੁਰਬਾਨੀ ਦੇਣੀ ਪਏਗੀ ਛੁਰੀ ਥੱਲੇ ਆਣਾ ਨਹੀਂ ਇਹਨਾਂ ਨੇ ਤੇ ਤੁਸੀਂ ਆਪੇ ਸਵਾਦ ਕੱਢ ਲਓ ਨਾ ਆਪੇ ਕਰ ਲਓ ਹਾਂਜੀ ਸਵਾਦ ਤੇ ਕੱਢ ਲਈਏ ਪੈਸੇ ਕਿੱਥੋਂ ਆਣੇ ਨੇ ਮੰਗ ਮੁਧਾਰ ਮੰਗ ਮੰਗ ਕੇ ਬੱਕਰੇ ਲੈ ਲਓ 4-5000 ਕਮਾ ਲਾਂਗੇ ਲੇਕਿਨ ਕੋਈ ਚੀਜ਼ ਤੇ ਕੱਪੜੇ ਬਣਾਉਣ ਵਾਸਤੇ ਵੀ ਪੈਸੇ ਨਹੀਂ ਬਚੇ ਆ ਚਲੋ ਜੀ ਖੱਲ ਲੱਥੇ ਕਿ ਨਾ ਇਹ ਖੱਲ ਦੀਆਂ ਜੈਕਟਾਂ ਬਣਾ ਰਿਹਾ ਜੀ ਖੱਲ ਦੀ ਮਨੋ ਖਿਆਲ ਹੈ ਨਿਕਰਾ ਬਣਾਣੀਆਂ ਪੈਣੀਆਂ ਆਹੋ ਨਿਕਰਾ ਤੇ ਜੈਕਟਾਂ ਦੇ ਕੰਮ ਬਹੁਤ ਆਣਗੇ ਖੱਲਾ ਇਹਨਾਂ ਖਰੀਦ ਕੋਈ ਨਹੀਂ ਰਿਹਾ ਮਹਿੰਗਾਈ ਬਹੁਤ ਜ਼ਿਆਦਾ ਅੰਦਰ ਰਸਕੇ ਵਾਲੇ ਉਹ ਵੀ ਬੜੇ ਮੀਰ ਨੇ ਮਾਸ਼ਾਅੱਲਾ ਬਹੁਤ ਮੀਰ ਆ ਅੱਛਾ ਜੀ ਹਾਂ ਜੀ ਟੈਂਕੀਆਂ ਦੇ ਵਿੱਚ ਪੈਟਰੋਲ ਦੀ ਜਗ੍ਹਾ ਤੇ ਪਾਣੀ ਪਾਇਆ ਹੈ ਪਾਣੀ ਲੁੱਕ ਅੱਛਾ ਪੈਟਰੋਲ ਦੀ ਜਗ੍ਹਾ ਪਾਣੀ ਪਾ ਕੇ ਹਾਂ ਜੀ ਕੀ ਬਾਤ ਹੈ ਤੇ ਕਹਿ ਰਹੀ ਹੈ ਮਾਸ਼ਾਅੱਲਾ ਉਹ ਸਾਹਮਣੇ ਖੜੋਤੀ ਹੈ ਉਹ ਸਾਹਮਣੇ ਖੜੋਤੀ ਹੈ ਹਾਂ ਜੀ ਤੇ ਥੱਲੇ ਆ ਜਾਓ ਤੇ ਥੱਲੇ ਆ ਗਏ ਆ ਇਹ ਵੀ ਦੱਸ ਦੇਣਾ ਮਿਹਰਬਾਨੀ ਸਵਾਲ ਕਰੀ ਤੇਰੀ ਤੂੰ ਰੇਡ ਮਹਿੰਗਾ ਦੇਖਿਆ ਲੋਕੀ ਸਾਨੂੰ ਲੈ ਨਹੀਂ ਸਕਦੇ ਤੇਰੀ ਬੜੀ ਮਿਹਰਬਾਨੀ ਸਵਾਲ ਕਰੀ ਹੋ ਸਕਦਾ ਇਹ ਦੇ ਹੋਰ ਮਹਿੰਗੀ ਗਾਈ ਕਰ ਦੇ ਤਾਂ ਕਿ ਸਾਨੂੰ ਨਾ ਲੈ ਨਾ ਲੋਕੀ ਅਸੀਂ ਫੇਰ ਇੱਕ ਲਾਲ ਜੀ ਰਹੀਏ ਨਹੀਂ ਜ਼ਮੀਨ ਉੱਚ ਕੱਟੇ ਆ ਨਹੀਂ ਜੀ ਇਹ ਹਲੀ ਹੁਣ ਦੁੱਧ ਲਾਇਆ ਅੱਛਾ ਕਿੱਥੋਂ ਲੈ ਕੇ ਆਏ ਹੋ ਜੜਾਣਾ ਜੀ ਜੜਾਣਾ ਲਿਓ ਹਾਂਜੀ ਜੜਾ ਨਹੀਂ ਕੱਦ ਵਧਿਆ ਜੜਾ ਜੋ ਆਂਦੇ ਆਂਦੇ ਆ ਐ ਜੀ ਬੜੀ ਮੰਗਾਈ ਹੋ ਗਈ ਤਾਂ ਨਕਦ ਨਹੀਂ ਵਧਾਇਆ ਮਾਸ਼ਾਅੱਲਾ ਮਨੂੰ ਲੱਗ ਰਿਹਾ ਨੂੰ ਪੋਲੀ ਹੋਇਆ ਹਾਂਜੀ ਗੱਲ ਕਰੋ ਬੜੇ ਤਮਾਸ਼ਾ ਐ ਡੀਜ਼ਲ ਤੇ ਚੱਲਦਾ ਕਿ ਗੈਸ ਤੇ ਹਾਂਜੀ ਐ ਡੀਜ਼ਲ ਤੇ ਚੱਲਦਾ ਕਿ ਗੈਸ ਨਹੀਂ ਜੀ ਸੂਈ ਗੈਸ ਤੇ ਸੂਈ ਗੈਸ ਹਾਂਜੀ ਐਸੇ ਤੇਰਾ ਵੀ ਸੂਈ ਜਹਾਜ਼ ਵਰਗਾ ਮੂਵ ਹੈ ਅੱਛਾ ਤੇ ਭਰਾਵਾ ਕਿੰਨੇ ਦਾ ਲਿਆਏ ਕਿ ਕਿਸੇ ਦਾ ਲਿਆਈ ਇਹ ਮੇਰਾ ਕਿੰਨੇ ਦਾ ਲਿਆਈ ਇਹ 35000 ਦਾ 35000 ਦਾ ਜੀ 35000 ਦਾ ਤੇ ਲੱਤਾਂ ਤੋਂ ਵੀ ਲੱਗ ਰਿਹਾ ਮੈਨੂੰ ਲੱਗ ਰਿਹਾ ਤੇਰੇ ਆੜੇ ਨੂੰ ਵੀ ਵਿਚਾਰੇ ਨੂੰ ਕੁਝ ਹੋਇਆ ਇਹ ਮੈਨੂੰ ਕੁਝ ਨਹੀਂ ਹੋਇਆ ਹੈ ਵਿਚਾਰੇ ਇੰਜ ਦਾ ਵੈਸੇ ਤੇਰਾ ਮੂੰਹ ਇੰਜ ਲੱਗਦਾ ਹਾਲੀ ਸਿਰਗਟ ਹੁੰਦਾ